बहुत ही सत्कारयोग पिंड समाध भाई दे मेरे अति सत्कारयोग किसान ते मजदूर भराओ इस नगर के सारे सेवादार सरपंच पंच साहिबान सब तो पहला मैं तुहानू सारे नूं फतेह बुलाउंदा वाहिगुरु जी का खालसा वाहिगुरु जी की फतेह। फतेह गज के बुलाया करो इस कार्ज दे विच आपां नूं फतेह फेर मिलूगी। और छोटा नगर तो बड़ा धार्मिक आ जदों भी छोटे नगर में भी लंघी दा ते बहुत निमरता नाल सीस झुका के लंघी दा कि महान नगर आ। इस नगर दे विच छेवें पातशाह मेरी पीढ़ी के मालिक के चरण पए हुए आ बहुत सत्कारयोग अति सत्कारयोग शख्सियत धन धन बाबा भाई रूप चंद जी का स्थान पवित्र जिहड़े सिख कौम के बहुत वड्डे सेवादार होए आ निमरता के प्रतीक होए आ ते नानक साहिब ठाठ बाबा नंद सिंह का पवित्र स्थान भी तुहाडे नगर च। इसलिए थोड़े अंदर धार्मिकता का जज्बा होना बहुत जरूरी है। जे साडी हरेक गल दे विच वाहिगुरु का जिक्र होगा फिर वाहिगुरु नूं भी साडा फिक्र होगा। दुबारा फिर फतेह बुलाउंदा गज के जवाब दिओ वाहिगुरु जी का खालसा वाहिगुरु जी की फतेह। मेरे तो पहला छोटा भरा बोल के गया मेरा उस तो पहला बहुत सत्कारयोग शख्सियत भाई तलोचन सिंह पप्पी होरां ने बहुत हलीमी नाल ते बहुत सूझबूझ नाल ते संजम नाल ते सुचजे ढंग नाल इस काले कानून बारे संकोच नाल सुचजे ढंग नाल। सो मैं तुहानूं सारयां नूं इह बेनती करदा कि अज सानूं दुनिया की सब तो मेहनती कौम हिंदुस्तान की सब तो मेहनती कौम किसान ते मजदूर खेतां नूं छड्ड के अज सड़कां दे उत्ते धरने मुजारे लाउण लई मजबूर हो गए आ। इहदा कारण की है क्यों आए होया क्यों सब तो मेहनती कौम जिहड़ी सारे मुल्क दा ढिड भरदी आ आपदे दसां लोहां दी किरत करके अज क्यों उह सड़कां ते बैठी है क्योंकि साडे मुल्क दे जिहड़े हाकम आ उहनां नूं इहदे बारे कोई जानकारी नहीं किसानी बिल्लां बारे। सिर्फ ते सिर्फ उहनां दा इक्को मकसद आ कि जिहड़े लोक उहनां नूं वोटां दे विच मोटा फंड दिंदे आ वड्डे घराणे जिहड़े लोक उहनां वास्ते मीडिया नूं खरीद के खरीदण दा प्रबंध करदे आ मीडिया दी जबान बंद करदे आ उह लोकां नूं इहनां ने दुबारा धनाड़ बणाउणा। तुसीं देखिआ होणा पिछले समें दौरान जे करजे माफ कीते आ केंद्र ने तां अंबानियां ते अडानियां दे कीते आ हजारां करोड़ दा करजा ते इत्थे पंजाब दे विच जिहड़े किसान लख लख दो दो लख ढाई ढाई लख दे करजाई आ जिहड़े सिर्फ इन्ने क करजे पिछे आपदियां जानां दी कुरबानी दे दिंदे आ उहनां दे जख्मां ते मलहम लाउण दा जे कम्म कीता तां पंजाब दी कांग्रेस पार्टी दी कैप्टन अमरिंदर सिंह दी अगवाई दी सरकार ने कीता आ। अज जे मैं जिक्र करां उस काले कानून दा शायद अते भरावां नूं किसान भरावां नूं मजदूर भरावां नूं इस गल दी जानकारी नहीं होणी कि कानून काला क्यों आ क्यों साडे लई नुकसानदायक आ। ਆ ਜਿਹੜੇ ਦੁਕਾਨਦਾਰ ਭਰਾ ਬੈਠੇ ਆ ਜਾਂ ਹੋਰ ਜਮਾਤਾਂ ਜਿਹੜੇ ਬਿਜ਼ਨਸਮੈਨ ਆ ਛੋਟੇ ਵਪਾਰੀ ਆ ਛੋਟੇ ਦੁਕਾਨਦਾਰ ਆ ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਭੁੱਲ ਜਾਓ ਇਹ ਤੁਸੀਂ ਕਿ ਕਹਿੰਦਾ ਇਹ ਕਿਸਾਨਾਂ ਦੇ ਮਜ਼ਦੂਰਾਂ ਦੇ ਖਿਲਾਫ਼ ਕਾਨੂੰਨ ਆ ਇਹ ਕਾਨੂੰਨ ਸਭ ਦਾ ਨੁਕਸਾਨ ਕਰੂਗਾ ਤੇ ਇਕੱਲੇ ਦੁਕਾਨ ਇਕੱਲੇ ਕਿਸਾਨ ਨਹੀਂ ਮੰਨਣਗੇ ਇਹਦੇ ਨਾਲ ਇਹਦੇ ਨਾਲ ਦੁਕਾਨਦਾਰਾਂ ਦਾ ਵੀ ਨੁਕਸਾਨ ਹੋਊ ਜਦੋਂ ਕਿਸਾਨ ਦੀ ਜੇਬ 'ਚ ਪੈਸਾ ਹੀ ਨਾ ਰਿਹਾ ਉਹਨੇ ਕਿਸੇ ਦੁਕਾਨ 'ਤੇ ਸੌਦਾ ਖਰੀਦਣ ਨਹੀਂ ਜਾਣਾ। ਇਹਦਾ ਸਭ ਤੋਂ ਵੱਡਾ ਨੁਕਸਾਨ ਕੀ ਹੈ ਕਾਨੂੰਨ ਦਾ ਮੈਂ ਤੁਹਾਡੇ ਧਿਆਨ 'ਚ ਲਿਆ ਦਿਆਂ ਇੱਕ ਵੱਡਾ ਪੁਆਇੰਟ ਆ ਇਹ ਕਿ ਇਹ SDM ਦੇ DC ਦੇ ਅੰਡਰ ਹੋਣਾ ਸਾਰਾ ਕੁਛ। ਜੇ ਕਿਸੇ ਕਿਸਾਨ ਦਾ ਕਿਸੇ ਵਪਾਰੀ ਨਾਲ ਪੇਮੈਂਟ ਦਾ ਰੌਲਾ ਪੈ ਗਿਆ ਜਾਂ ਉਹਨਾਂ ਨੇ ਪੇਮੈਂਟ ਨਾ ਕੀਤੀ ਫੁੱਲ ਤੌਰ ਤੇ ਤੇ ਉਹਦੇ 'ਚ ਕੀ ਹੋਊਗਾ ਤੁਸੀਂ SDM DC ਤੇ ਜਾ ਕੇ ਅਪੀਲ ਕਰ ਸਕਦੇ ਹੋ। ਤੁਹਾਡੇ ਕੋਲ ਸਭ ਤੋਂ ਵੱਡਾ ਜਿਹੜਾ ਸੰਵਿਧਾਨਿਕ ਹੱਕ ਆ ਜਦੋਂ ਆਪਣਾ ਕੋਈ ਇੱਥੇ ਨਿੱਕਾ ਮੋਟਾ ਝਗੜਾ ਹੁੰਦਾ ਤੇ ਆਪਾਂ ਅਦਾਲਤ ਤੱਕ ਪਹੁੰਚ ਕਰਦੇ ਹਾਂ ਇਸ ਕਾਨੂੰਨ ਦੇ ਵਿੱਚ ਤੁਹਾਡੇ ਤੋਂ ਇਹ ਵੀ ਹੱਕ ਖੋਲਿਆ ਕਿ ਤੁਸੀਂ ਕਿਸੇ ਅਦਾਲਤ 'ਚ ਨਹੀਂ ਜਾ ਸਕਦੇ। ਸਭ ਤੋਂ ਵੱਡਾ ਨੁਕਸਾਨ ਇਹ ਹੋਣਾ ਤੁਹਾਡਾ। ਆਪਾਂ ਕਹਿੰਦੇ ਹਾਂ ਅਦਾਲਤਾਂ 'ਚ ਇਨਸਾਫ ਮਿਲ ਜਾਂਦਾ ਜਦੋਂ ਅਦਾਲਤ 'ਚ ਜਾਣ ਦਾ ਸਾਡੇ ਕੋਲ ਜ਼ਰੀਆ ਹੀ ਨਾ ਰਿਹਾ ਤੇ ਜਿਹੜੇ ਕਾਰਪੋਰੇਟਾਂ ਨੇ ਜਿਹੜੇ ਵੱਡੇ ਵਪਾਰੀਆਂ ਨੇ ਜਦੋਂ ਮੁਲਕ ਦਾ ਸਭ ਤੋਂ ਵੱਡਾ ਹਾਕਮ ਪ੍ਰਧਾਨ ਮੰਤਰੀ ਆਪਦੀ ਜੇਬ 'ਚ ਪਾ ਲਿਆ ਤੇ SDM ਤੇ DC ਦੇ ਕਿੱਥੇ ਪਿੱਛੇ ਰਹਿ ਗਏ। SDM ਤੇ DC ਕਿੱਥੇ ਕਿਸਾਨ ਦੀ ਗੱਲ ਸੁਣਨਗੇ।
सो भराओ मेरी बेनती है, मैं कोई राजनीतिक गल नहीं करता, पर जेड़ा सच है वह सच ही रहना है। एको एक पार्टी है पंजाब दे विच जिन्हें विधानसभा च किसानां दे हक च फैसला लिया, पहला भी साडे मुख्यमंत्री ने पौड़ियां दा फैसला वह भी आपकी कुर्सी नूं रिस्क दे विच लैके पंजाब दे हक लई खड़ा होया। उस तो बाद हुण जे किसानां दी गल सी, जे मंडीकरण तोड़न दे बाद किसानां दे हक दी गल सी, तां हुण भी पंजाब कांग्रेस दे सारे MLA ने विधानसभा च मता पास कीता, ते आ जिहड़े सब तो वध जिन्हां नूं किसानां ने सिर मत्थे ते बिठाया, ਤੁਸੀਂ ਇਹ ਨਾ ਸੋਚੋ ਕਿ ਮੈਂ ਕਿਸੇ ਰਾਜਨੀਤਿਕ ਧਿਰ ਦਾ ਬੰਦਾ ਹੈ ਤੇ ਮੈਂ ਅਕਾਲੀਆਂ ਤੇ ਭਾਜਪਾ ਦੇ ਖਿਲਾਫ ਬੋਲਦਾ, ਪਰ ਮੇਰੇ ਨਾਲੋਂ ਵੱਧ ਜਾਣਕਾਰੀ ਤੁਸੀਂ ਰੱਖਦੇ ਹੋ, ਤੁਸੀਂ ਪੜ੍ਹਦੇ ਹੋ। ਜਿਵੇਂ ਮੈਂ ਇਸ ਗੱਲ ਦੀ ਖੁਸ਼ੀ ਹੋਈ ਕਿ ਬਾਈ ਜੀ ਨੇ ਕਿਤਾਬਾਂ ਦਾ ਜ਼ਿਕਰ ਕੀਤਾ, ਕੰਵਲ ਸਾਹਿਬ ਦਾ ਜ਼ਿਕਰ ਕੀਤਾ ਜਿਹਨੇ ਹਮੇਸ਼ਾ ਕਿਸਾਨੀ ਦੇ ਹੱਕ 'ਚ ਲਿਖਿਆ, ਵੱਡੀ ਕਿਤਾਬ ਪੰਜਾਬੀ ਉਹ ਜਿਉਣਾ ਕਿ ਮਰਨਾ, ਬਿਲਕੁਲ ਠੀਕ ਇਹਨਾਂ ਦੀ ਗੱਲ ਆ, ਪੜ੍ਹਨ ਵਾਲੀਆਂ ਗੱਲਾਂ ਇਹ। ਬਜ਼ੁਰਗਾਂ ਦੇ ਮੋਢਿਆਂ ਤੋਂ ਭਾਰ ਲਾ ਕੇ ਨੌਜਵਾਨ ਨੂੰ ਆਪਦੇ ਗਲ 'ਚ ਪੰਜਾਲੀਆਂ ਪਾਉਣੀਆਂ ਪੈਣੀਆਂ ਜੇ ਇਸ ਕਾਲੇ ਕਾਨੂੰਨ ਨੂੰ ਵਾਪਸ ਕਰਾਉਣਾ ਹੈ ਤਾਂ, ਕਿਉਂਕਿ ਜੇ ਪੰਜਾਬ ਨੇ ਝੋਨਾ ਉਗਾਇਆ ਕਣਕ ਉਗਾਈ ਹੈ ਤੇ ਪੰਜਾਬ ਦੀ ਉਸ ਮਿੱਟੀ 'ਚ ਉਹਦੇ ਭਗਤ ਸਰਾਭੇ ਵੀ ਪੈਦਾ ਹੋਏ ਆ, ਅਸੀਂ ਉਹਨਾਂ ਦੇ ਵਾਰਸ ਹਾਂ। ਅਸੀਂ ਅੰਗਰੇਜ਼ ਵੀ ਭਜਾਏ, ਅਸੀਂ ਅਫਗਾਨੀ ਵੀ ਭਜਾਏ, ਤੇ ਮੋਦੀ ਵਰਗੇ ਕੁਛ ਨਹੀਂ ਸਾਡੇ ਮੂਹਰੇ ਜੇ ਅਸੀਂ ਇਕਜੁੱਟਤਾ ਦਾ ਪ੍ਰਗਟਾਵਾ ਕਰੀਏ। ਪਰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਜਮਾਤ जिन्हें हमेशा 50 साल तो जिन्हों किसानों ने वोटा पाइया, ना अकालिया दो वोटा भी नहीं पा सके किसानों के हक, जिन्होंने सारी जिंदगी किसानों ने वोटा पाइया, ते ड्रामा करिया अस्तीफे का। क्यों अस्तीफा दिता दीपा हरसिमरत ने? अस्तीफा क्यों दिता? थोड़ी ताकत मूहे देना पाया उन्हों, किसान जथेबंदियां, किसान जिन्होंने आगू आपका घर बार छड़ के उहदे बादल दे बाहर च रह गए, लानता पाया शुरू की। जो पता लगे इन्हों बादलों के लाने के सानू पिंडा नहीं किसी ने वरना ना, जे असी किसानों के खिलाफ चले गए, उन्होंने पता लग गया कि सिख कौम पहले ही जेडे गुरु साहब के पावन स्वरूप चोरी होया, गुरु साहब की बेअदबी हुई है, बहुत गोली कांड होया, उहदे करके सिख तो सातों पासे हो गए हैं। हुण इको एक जमात रह गई सी किसानों के मजदूरों की, उस काले कानून के हक च खड़न करके अकालिया लोग भी टुट गए। ते ड्रामा करिया कि असी अस्तीफा देता, पर मैं कहना देर नाल बोलिया गया सच भी झूठ के बराबर होता है। ये देर नाल लिया गया फैसला हो रहा कि फैसला ड्रामेबाजी, कि सियासी पर्दे में सियासी मौत हो जा रही थी बादलों के लाने की। इस करके और देखो जिहड़ी पार्टी हिंदुस्तान के किसान नूं खत्म करने कानून लेके आ रही है, अस्तीफा देता आपके मंत्री पद तो, पर उहदा समर्थन हजे भी जारी है। ये तो गल हो गई ना भी कोई इन्ना सी उहने अखां दान करती, कहिंदा 20 तां है नहीं, चलो दान ही हो गया सही, ये वो गल करती इन्होंने। और ये जिवें हुण किसान डटे आ, किसान जथेबंदियां डटियां, ते मैं थोनू बेनती करना मत ये सोचो कि कानून पास हो गया ते वापस नहीं हो सकता। जदों तुसीं सरकारां दे नक्क 'च दम करन दा जिगरा रखोगे, जदों सरकारां दे मूहरे अरन खड़न दा जिगरा रखोगे, ते कोई भी ऐसा कानून नहीं जिहड़ा वापस नहीं हो सकता। जदों पता लग जू ना कि कानून माड़ा है, जिवें हुण इह कानून देखो तुसीं बिहार दे विच इह लागू MSP तोड़ी इन्हां ने, मिनिमम सपोर्ट प्राइस जिहनूं कहिंदे आ समर्थन मुल, बिहार दे विच तोड़िया होया ते बिहार दे मजदूर पंजाब 'च कम करन आउंदे आ, ते ए दिल्ली च बैठे लीडर यही चाहते हैं कि ए पंजाबी है जिहड़े सब तो मेहनती आ, ए भी उत्थे जा जाके मजदूरियां करन, ए किसान भराओ मजदूर भराओ, तुहानू तुहाडे खेतां दी मजदूर बना देना इन्हां ने। ते हाले असीं इस गल नूं तड़फ रहे हां कि साडे बच्चे बाहरले मुल्कां नूं क्यों तुरे जांदे, बच्चिआं नूं भविख नहीं दिसदा, बच्चिआं नूं इह पता कि साडे मुल्क दे वागडोर माड़े लोकां दे हत्थ 'च आई होई आ। पर मैं तुहानू विश्वास दिवांदा ਸਾਡਾ ਪਰਿਵਾਰ, ਆਪਣੇ MLA ਸਾਹਿਬ, ਅਸੀਂ ਸਾਰੇ ਤੁਹਾਡੇ ਨਾਲ ਡਟ ਕੇ ਖੜੇ ਹਾਂ। ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਇੱਥੇ ਬੈਠ ਕੇ ਨਹੀਂ ਕੁਛ ਬਣਨਾ, ਆਪਾਂ ਦਿੱਲੀ ਚੱਲ ਗਏ ਤੇ ਅਸੀਂ ਤੁਹਾਡੇ ਨਾਲ ਚੱਲਾਂਗੇ। ਇਹ ਤੁਹਾਡੇ ਇਕੱਲੇ ਹੱਕ ਦੇ ਡਾਕਾ ਨਹੀਂ, ਅਸੀਂ ਵੀ ਕਿਸਾਨਾਂ ਦੇ ਪੁੱਤਰ ਹਾਂ, ਅਸੀਂ ਵੀ ਉਸੇ ਮਿੱਟੀ 'ਚ ਖੇਡ ਪੈਦਾ ਹੋ ਕੇ ਵੱਡੇ ਹੋਏ ਹਾਂ ਜਿਹੜੀ ਮਿੱਟੀ ਤੁਸੀਂ ਜੰਮੇ ਪੈਦਾ ਹੋਏ ਹੋ, ਤੇ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਮੇਸ਼ਾ ਤੁਹਾਡੇ ਹੱਕਾਂ ਦੀ ਅੱਗੇ ਵੀ ਲੜਾਈ ਲੜੀ ਹੈ ਤੇ ਹੁਣ ਵੀ ਲੜਾਂਗੇ। 10 साल ਜਦੋਂ ਅਕਾਲੀਆਂ ਦੀ ਸਰਕਾਰ ਸੀ, ਭਾਜਪਾ ਦੀ ਸਰਕਾਰ ਸੀ, ਤੁਹਾਡੇ ਨਾਲ ਉਦੋਂ ਵੀ ਸੜਕਾਂ ਤੇ ਬੈਠ ਕੇ 10 साल ਕੱਢੇ, ਧੁੱਪਾਂ 'ਚ ਸੜੇ ਆ, ਉਹ ਮਾਗ ਦੀਆਂ ਰਾਤਾਂ 'ਚ ਖੜੇ ਆ,
हुण भी थोड़ी मेहनत ते कोई होर डाका मार दे ये असीं बर्दाश्त नहीं करांगे। दिलों थोड़े नाल सारयां दे और यह गल इत्थों तक सीमित ना रखो जिवें तुसीं कह वड्डी गिणती च पिंड दे विच मार्च कीता है। यह मार्च पूरे पंजाब झंडा मार्च होने आ ਇਹ ਕਿਸਾਨ ਯੂਨੀਅਨ 31 ਜਥੇਬੰਦੀਆਂ ਇਕੱਠੀਆਂ ਹੋ ਗਈਆਂ ਜਿਸ ਗੱਲ ਤੇ ਕਰੋ 31 ਜਥੇਬੰਦੀਆਂ ਇਕੱਠੀਆਂ ਹੋ ਗਈਆਂ ਤੇ ਅੱਜ ਦਾ ਦਿਨ ਸੀ ਜਿਹੜਾ ਅੱਜ ਦਾ ਦਿਨ ਉਸੇ ਬੀਬੀ ਦਾ ਜਿਹਨੇ ਅਸਤੀਫੇ ਦਾ ਡਰਾਮਾ ਕੀਤਾ ਹੈ ਨਾ। ਅੱਜ ਉਹਨੇ ਦਰਬਾਰ ਸਾਹਿਬ ਮੱਥਾ ਟੇਕਣਾ ਸੀ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਹਰੀ ਕੇ ਪੱਤਣ ਹੁੰਦੇ ਹੋਏ ਮੁਦਕੀਆਂ ਰੋਡ ਕੋਟ ਪੂਰੇ ਬੈਠੀ ਬਠਿੰਡੇ ਜਾਣਾ ਸੀ ਤੇ ਇਹ ਡਰਾਮਾ ਕਰਨਾ ਸੀ ਕਿ ਜਿਹੜਾ ਮੇਰਾ ਅਸਤੀਫਾ ਹੈ ਨਾ ਉਹ ਮੇਰੀ ਬਹੁਤ ਵੱਡੀ ਜਿੱਤ ਆ ਜਿੱਤ ਨੂੰ ਮਾਰਚ ਕੱਢਣਾ ਸੀ ਤੇ ਪਰ ਥੋਡੀ ਦਲੇਰੀ ਆ ਤੇ ਥੋਡੇ ਕਰਕੇ ਉਹ ਰੋਸ ਉਹ ਜਿਹੜਾ ਇਹਨਾਂ ਨੇ ਜੇਤੂ ਮਾਰਚ ਕੱਢਣਾ ਸੀ ਇਹਨਾਂ ਨੂੰ ਕੈਂਸਲ ਕਰਨਾ ਪੈ ਗਿਆ ਕਿਉਂਕਿ ਪਿੰਡਾਂ ਦੇ ਵਿੱਚ ਲੋਕ ਇਹਨਾਂ ਨਾਲ ਤੁਰਨ ਨੂੰ ਤਿਆਰ ਨਹੀਂ ਹੋਏ। ਪਿੰਡਾਂ ਦੇ ਜਿਹੜੇ ਅਕਾਲੀ ਲੀਡਰ ਸੀ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿੰਨੇ ਕਿੰਨੇ ਬੰਦੇ ਲੈ ਕੇ ਆਓਗੇ ਉਹ ਕਹਿੰਦੇ ਤੁਸੀਂ ਬੰਦੇ ਭਾਲਦੇ ਹੋ ਇੱਥੇ ਸਾਨੂੰ ਕੋਈ ਬੁਲਾ ਕੇ ਰਾਜੀ ਨਹੀਂ ਪਿੰਡ 'ਚ ਥੋਡੇ ਕਰਕੇ ਸਾਨੂੰ ਲਾਹਨਤਾਂ ਪੈ ਰਹੀਆਂ ਕਿ ਬਾਦਲਾਂ ਦਾ ਲਾਣਾ। ਹੁਣ ਦੇਖੋ ਤਿੰਨ ਬੰਦੇ ਆ ਇਹਨਾਂ ਦੇ ਪਰਿਵਾਰ 'ਚ ਲੀਡਰ ਵੱਡਾ ਲੀਡਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ 50 ਸਾਲ ਦਾ ਤਜਰਬਾ ਹੈ ਤੇ 50 ਸਾਲਾਂ ਦੇ ਕਿਸਾਨਾਂ ਦੀ ਲੁੱਟ ਖਸੁੱਟ ਕੀਤੀ ਹੈ ਤੇ ਕਿਸਾਨਾਂ ਦੀਆਂ ਵੋਟਾਂ ਕਰਕੇ ਆਪ ਉਹ ਹਜ਼ਾਰਾਂ ਏਕੜਾਂ ਦਾ ਮਾਲਕ ਬਣਿਆ ਬੈਠਾ ਹੈ। ਉਹਦਾ ਬਿਆਨ ਆਉਂਦਾ ਕਿ ਜੀ ਇਹ ਜਿਹੜਾ ਬਿੱਲ ਆ ਬਹੁਤ ਵਧੀਆ ਹੈ ਕਿਸਾਨਾਂ ਲਈ ਲਾਹੇਵੰਦ ਆ 5 ਦਿਨ ਪਹਿਲਾਂ ਤੇ 2 ਦਿਨ ਬਾਅਦ ਵੀ ਉਹਦੇ ਮੁੰਡੇ ਦਾ ਬਿਆਨ ਆਉਂਦਾ ਹੈ ਇਹ ਬਿੱਲ ਬਹੁਤ ਚੰਗਾ ਹੈ ਜੀ। ਉਹ ਤੋਂ ਅਗਲੇ ਦਿਨ ਉਹ ਪਾਰਲੀਮੈਂਟ 'ਚ ਬੋਲਦਾ ਵੀ ਇਹ ਬਿੱਲ ਤਾਂ ਸਾਨੂੰ ਪੁੱਛਿਆ ਨਹੀਂ ਗਿਆ ਉਹ ਤੁਸੀਂ ਗੱਲਾਂ ਕਰਦੇ ਹੋ ਕਿ ਅਸੀਂ ਅਮਰੀਕਾ ਪੜ੍ਹ ਕੇ ਆਏ ਹਾਂ ਅਸੀਂ ਇੰਗਲੈਂਡ ਪੜ੍ਹ ਕੇ ਆਏ ਹਾਂ ਤੇ ਤੁਸੀਂ ਇਹ ਕਾਨੂੰਨ ਪੜ੍ਹਿਆ ਕਿਉਂ ਨਹੀਂ ਤੁਸੀਂ ਕਹਿੰਦੇ ਹੋ ਸਾਡੇ ਨਾਲ ਡਿਸਕਸ ਨਹੀਂ ਕੀਤਾ 6 ਮਹੀਨਿਆਂ ਦੀ ਇਹ ਡਿਸਕਸ ਹੋ ਰਿਹਾ ਇਸ ਕਾਨੂੰਨ ਦੇ ਉੱਤੇ ਤੇ ਤੁਸੀਂ ਬਾਦਲ ਦਾ ਲਾਣਾ ਤੁਸੀਂ ਪੜ੍ਹੇ ਲਿਖੇ ਦੋਨੇ ਜੀ ਪੜ੍ਹੇ ਲਿਖੇ ਸਮਝਦੇ ਆਪਣੇ ਆਪ ਨੂੰ ਤੇ ਕਾਨੂੰਨ ਪੜ੍ਹਿਆ ਕਿਉਂ ਨਹੀਂ ਕਿਉਂ ਨਹੀਂ ਪੜ੍ਹ ਕੇ ਇਹਦੇ ਤੇ ਉਦੋਂ ਗੱਲ ਕੀਤੀ ਕਿ ਜੀ ਇਹ ਕਾਨੂੰਨ ਮਾੜਾ ਹੈ ਫਿਰ ਤੀਜੇ ਦਿਨ ਬੀਬੀ ਅਸਤੀਫਾ ਦੇ ਦਿੰਦੀ ਆ। ਪਹਿਲਾਂ ਪਿਓ ਪੁੱਤ ਸੋਹਰੇ ਜਾਂਦੇ ਮੋਦੀ ਦੇ ਕਿਉਂਕਿ ਭਰਾਓ ਆ ਪੜ੍ਹਿਆ ਲਿਖਿਆ ਤਾਂ ਪਤਾ ਹੈ ਪਿੰਡਾਂ ਵਾਲੇ ਭੋਲਿਆਂ ਭਾਲਿਆਂ ਨੂੰ ਪਤਾ ਨਹੀਂ ਕਿ ਜਿੱਦਾਂ ਇਹਨਾਂ ਨੇ ਮੋਦੀ ਤੋਂ ਤੋੜ ਵਿਛੋੜਾ ਕਰਨਾ ਉੱਦਾਂ ਜਿਹੜਾ 1000 ਬੱਸ ਇਹਨਾਂ ਦੀ ਆ ਉਹਦਾ ਵੀ ਹਿਸਾਬ ਮੰਗੂ ਮੋਦੀ। ਜਿਹੜਾ ਇਹਨਾਂ ਨੇ ਜ਼ਮੀਨ ਜਾਇਦਾਦ ਲੁੱਟ ਖਸੁੱਟ ਕਰਕੇ 5 ਸਟਾਰ ਹੋਟਲ ਬਣਾਏ ਆ ਵੱਡੇ ਚੰਡੀਗੜ੍ਹ ਤੇ ਦਿੱਲੀ 'ਚ ਮੋਦੀ ਉਹਦਾ ਵੀ ਹਿਸਾਬ ਲਊ ਤੇ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ ਨਾ ਜਿਹੜੀ CBI ਦੇ ਕੋਲੇ ਜਾਂਚ ਚੱਲਦੀ ਆ ਫੈਜ਼ਲ ਕਲਾਂ ਗੋਲੀਕਾਂਡ ਹੋਇਆ ਸਾਡੇ 2 ਨੌਜਵਾਨ ਸ਼ਹੀਦ ਹੋਏ ਆ ਇਹਦਾ ਵੀ ਹਿਸਾਬ ਮੰਗੂ ਮੋਦੀ। ਇਸੇ ਗੱਲ ਤੋਂ ਡਰਦਾ ਉਦੋਂ ਤੋੜ ਵਿਛੋੜਾ ਨਹੀਂ ਕਰ ਰਿਹਾ। ਸੋ ਹੁਣ ਪਿੰਡਾਂ ਵਾਲਿਆਂ ਨੂੰ ਜਾਗਰੂਕ ਹੋਣਾ ਪੈਣਾ ਆਪਦੇ ਹੱਕਾਂ ਲਈ। ਹੁਣ ਤਾਂ ਸਾਡੀ ਰੋਟੀ ਖੋਣ ਲੱਗੇ ਆ ਨਾ ਸਾਡੇ ਮੂੰਹ 'ਚ ਨਵਾਲਾ ਕਿੱਦਾਂ ਲੱਗਿਆ ਤੇ ਜੇ ਹੁਣ ਵੀ ਨਾ ਕਰਕੇ ਹੁਣ ਵੀ ਨਾ ਮੂਹਰੇ ਹੋ ਕੇ ਲੜਾਈ ਲੜੀ ਤੇ ਫਿਰ ਇਸ ਤੋਂ ਬਾਅਦ ਕਹਾਣੀ ਖਤਮ ਸਮਝੋ। ਔਰ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਅਸੀਂ ਉਸ ਮਿੱਟੀ 'ਚ ਪੈਦਾ ਹੋਏ ਅਸੀਂ ਗਦਰੀ ਬਾਬੇ ਵੀ ਇਸ ਪੰਜਾਬ 'ਚ ਪੈਦਾ ਹੋਇਆ ਉਦੋਂ ਭਗਤ ਸਿੰਘ ਵੀ ਪੈਦਾ ਹੋਏ ਆ ਤੇ ਅਸੀਂ ਉਹਨਾਂ ਦੇ ਵਾਰਸ ਆ ਮੇਰੇ ਪਿਆਰੇ ਸਾਥੀਓ। ਆ ਤੁਸੀਂ ਆ ਦੇਖ ਰਹੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਨੌਜਵਾਨ ਅਗੇਕਾਂ ਪਿੱਛੇ ਲੜੀ ਜਾਂਦੇ ਆ ਉਹਨਾਂ ਅਗੇਕਾਂ ਨੂੰ ਵੀ ਸ਼ਰਮ ਚਾਹੀਦੀ ਹੈ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਮਗਰ ਲਾਈ ਫਿਰਦੇ। ਚਲੋ ਜਾ ਕੇ ਲੰਬੀ ਧਰਨੇ 'ਚ ਬੈਠੋ ਬਾਦਲ ਦੇ ਬਾਰ ਮੂਹਰੇ ਧਰਨਾ ਲਾਈ ਬੈਠੇ ਕਿਸਾਨ ਡਰੇ ਬੈਠੇ ਪੂਰੀ ਗਰਮੀ ਦੇ ਵਿੱਚ ਔਰ ਹਾਕਮਾਂ ਤੋਂ ਇਨਸਾਫ ਮੰਗਦੇ ਆ। ਕਿਹਦੀ ਲੜਾਈ ਆ ਕਿਸੇ ਇੱਕ ਕਿਸਾਨ ਯੂਨੀਅਨ ਦੀ ਲੜਾਈ ਨਹੀਂ ਇਹ ਤੁਹਾਡੀ ਸਭ ਦੀ ਸਾਡੀ ਸਾਰਿਆਂ ਦੀ ਲੜਾਈ ਆ ਹੋਂਦ ਬਚਾਉਣ ਦੀ ਲੜਾਈ ਆ। ਅੱਜ ਗੱਲ ਕਰਦੇ ਆ ਇਹ ਹਜ਼ਾਰਾਂ ਏਕੜ ਦੇ ਫਾਰਮ ਬਣ ਗਏ ਨਾ ਹਜ਼ਾਰਾਂ ਏਕੜ ਦੇ ਫਾਰਮਾਂ ਨੂੰ ਆਸ਼ਿਆਂ ਨੇ ਨਹੀਂ ਵਾਹੁਣਾ ਵੱਡੇ ਵੱਡੇ ਜਾਉਂਦੇ ਟਰੈਕਟਰ ਆਉਣਗੇ ਉਹਨਾਂ ਨਾਲ ਹੀ ਵਾਹੁਣਾ ਤੇ ਜਦੋਂ ਉਹਨਾਂ ਦੀ ਰਿਪੇਅਰ ਹੋਊਗੀ ਠੀਕ ਕਰਾਉਣੀ ਏਜੰਸੀਆਂ 'ਚ ਜਾਣਗੇ। ਆ ਜਿਹੜੀਆਂ ਛੋਟੀਆਂ ਛੋਟੀਆਂ ਵਰਕਸ਼ਾਪਾਂ ਬਣਾਈ ਬੈਠੇ ਸਾਡੇ ਮਿਸਤਰੀ ਭਰਾ ਛੋਟੀਆਂ ਦੁਕਾਨਾਂ ਖੋਲ੍ਹਦੇ ਆ ਟਰੈਕਟਰਾਂ ਦੀ ਰਿਪੇਅਰ ਕਰਦੇ ਆ ਸਰਵਿਸ ਕਰਦੇ ਇਹ ਵੀ ਬੰਦ ਹੋ ਜਾਣੀਆਂ। ਇਹਨਾਂ ਨੂੰ ਵੀ ਕਿਸੇ ਨੇ ਨਹੀਂ ਪੁੱਛਣਾ ਕਿਉਂਕਿ ਇਹਨਾਂ ਦਾ ਵੀ ਰੁਜ਼ਗਾਰ ਚਲ ਜਾਣਾ ਵੱਡੀਆਂ ਕੰਪਨੀਆਂ ਜਦੋਂ ਪੰਜਾਬ 'ਚ ਆ ਗਈਆਂ। ਠੀਕ ਗੱਲ ਕੀਤੀ ਸੀ ਬਾਈ ਤਲੋਚਨ ਨੇ ਕਿ ਜਿਹੜਾ ਅਡਾਨੀ ਨੇ ਉੱਥੇ ਬਣਾਇਆ ਹੋਇਆ ਨਾ ਆਪਾਂ ਪਹਿਲੇ ਲਿਆ ਕੇ 2600 ਏਕੜ ਐਕਵਾਇਰ ਕਰਕੇ ਇਹ ਭਾਗੀਦਾਰ ਆ ਇਹਨਾਂ ਨੂੰ ਪੈਸੇ ਮਿਲਦੇ ਸੀ ਬਾਦਲਾਂ ਨੂੰ ਇਹਨਾਂ ਦੀ ਸਰਕਾਰ 'ਚ ਹੀ ਬਣਾਇਆ ਸੀ ਉਹਨੇ ਜ਼ਮੀਨ ਐਕਵਾਇਰ ਕੀਤੀ ਸੀ। ਸੋ ਮੇਰੀ ਤਾਂ ਹੱਥ ਬੰਨ ਕੇ ਤੁਹਾਨੂੰ ਬੇਨਤੀ ਆ ਕਿ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਦੀ ਲੜਾਈ ਆ ਕਿਤੇ ਦੇਖਿਓ ਸਾਡੀਆਂ ਆਉਣ ਵਾਲੀਆਂ ਨਸਲਾਂ ਲਾਣ ਭਰਾ ਪਾਉਣ ਸਾਨੂੰ ਕਿ ਸਾਡੇ ਬਜ਼ੁਰਗਾਂ ਨੇ ਕੁਛ ਕੀਤਾ ਨਹੀਂ ਸਾਡੇ ਖਾਤਰ ਲੜੇ ਨਹੀਂ। ਔਰ ਇਹ ਵੀ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਲੀਡਰ ਦੇ ਬਾਹਰ ਦੇ ਮੂਹਰੇ ਪ੍ਰੀਤਮ ਸਿੰਘ ਨਾਂ ਦਾ ਕਿਸਾਨ ਅੱਕਾ ਵਾਲੀ ਪਿੰਡ ਦਾ ਮਾਨਸਾ ਜ਼ਿਲ੍ਹੇ ਦਾ ਸਰਫਾਸ ਖਾ ਕੇ ਆਪਦੀ ਜਾਨ ਤੇ ਆਪਦੇ ਪ੍ਰਾਣ ਤੇ ਆ ਗਿਆ ਉਹ ਸ਼ਹੀਦ ਬਣ ਗਿਆ। ਕਿਤੇ ਐ ਨਾ ਹੋ ਜੇ ਸਾਰੇ ਪੰਜਾਬ ਦੇ ਕਿਸਾਨ ਇਸੇ ਰਾਹ ਤੁਰ ਪੈਣ। ਮੇਰੀ ਬੇਨਤੀ ਆ ਕਮਜ਼ੋਰ ਨਹੀਂ ਪੈਣਾ ਡਰਨਾ ਨਹੀਂ
तकड़े रहना है। सब तो मेहनती लोग बाबे नानक के उपदेश से कह दें दसा नहो की किरत करते हैं। इसलिए बाबे नानक का उपदेश पल्ले बन के लड़ाई लड़नी है, हिक के जोर से लड़नी है। अज साडे घर तक बानी दानी पहुंचे फरदे साडा सारा पंजाब को कैसा कर रहे हैं कि पंजाब की जिहड़ी धरती है धरातल जियोग्राफिकली सब तो वध पूरी दुनिया के सब तो वधिया धरती है पंजाब की। एकदम प्लेन से सारे नहरों का पानी लगता है। इसलिए यह बर्दाश्त ही हो रहा उन्होंने तो कि असी ये कब्जा करिए इतने फार्म बनाइए। जिक्र किया एम एस पी का अब मक्के की एम एस पी तुम देखा 1750 आ। कल मैं एक वीडियो देख रहा मेरे फोन चा 600 रुपया हुशियारपुर की मंडी के व्यापारी बकरी मक्की का मुल ला रहा क्या जी 600 नूं खरीद लो। तो जो वीडियो बनाने वाले ने कहा कि समर्थन मुल 1750 आ, तू 600 च किवें खरीद लिया? क्योंकि वह व्यापारी सी, किसी ने खरीदी नहीं, चक्की नहीं, मक्की मंडीकरण खराब आ। इस करके वह 600 रुपये में बिक रही है, 400 में बिकूंगी, जो 600 में बिकने के बाद वही 2500 में खरीदनी पू। आप लड़ाई साड़ी आने वाली नसलों को बचाने की, आपके हकों की। सो भराओ पार्टीबाजी तो उपर उठ के सारे मेरे भरा डट के इस बिल का विरोध करिए। पिंडों पिंड घर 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 के उत्ते झंडे लाओ काले रंग के, ते नाल लिख के लाओ कि असी किसान विरोधी बिल का असी विरोध करते, काले कानून के असी खिलाफ हाँ। यह सारे डट के